अकाल चैनल नू सब्सक्राइब करो, नवी वीडियोस दी नोटिफिकेशन दे लई बेल आइकन नू क्लिक करना ना भूलना। हां कुर्बान जाओ तिना के लैण जो तेरा नाऊ, लैण जो तेरा नाऊ तिना के हो सद कुर्बान जाओ। दिलों मोहब्बत जिन सही सचिया, जिन मन होर मुख होर से कांडे कचिया। रत्ते इश्क खुदाए रंग दीदार के, बिसरिया जिन नाम ते पोए पार थिए। आप लिए लड़ लाए दर दर बेस से, तिन तन जनी दी माओ आए सफल से। तन नहीं हो मामा जिन्ना ने ऐसे साधुआं नू जन्म दिता, ओ ऐसियां रंग रतड़ियां रूआं, रब्बी रंगण चरंगियां होईयां रूआं, जिन्ना दे बाबत बाणी आंदियां, जन्म मरन दोहू मैं नहीं, जन पर उपकारी आए जी दान दे भगती लाए ना हर सिओ लैंड मिलाए। एक विद्वान किंद जदों भाग संसारियां दे जागदे आ, सिर करनू भेजदा राम साधु, अज इथे ते पल के जान उथे। ए नी इको धरती ते खालसा जी, ओ कदे इथे कदे उथे, हुण 51 दिनां तो लगातार जाप चल रहे आ। जिन्ना ने जपाया ओ भी बड़भागे, जिन्ना ने जपिया ओ भी बड़भागे, ते जेड़ी धरती ते जाप होए ए डाचर दी धरती बड़भागी। श्रीमान संत बाबा शीशा सिंह जी, ओ ऐसियां रंग रतड़ियां रूहां। खालसा जी महाराज दी बाणी आंदी आ, जिन्ना ना बिसरे नाम से कन्हैया, जेड़े चत्तों पैर अठों पैर, ओ परमेश्वर दी सिफतों सलाह, परमेश्वर दी बंदगी कर दिया, ओ के हो जाया भेद ना जानो मूल साईं जहिया, उन्ना बिच ते परमेश्वर दे बिच कोई फर्क नहीं रह जाने। जिन्ना नू मेरे कलगियां वाले ने अपने गल दे नाल ला के आखिया सी निधान सिया, हाथ तेरा ते किस्सा हो मेरा, तू सेब कमाई सेबका, खजाना मुकना कदे नहीं रख जेरा, तू सेब कमाई सेबका। ते ओयो सेवामा खालसा जी रेंदी दुनिया तक बरतनियां, ओयो सेवामा रेंदी दुनिया तक चलदियां रहनियां, क्योंकि सेबा जई पवित्र कार कोई नहीं, बंदा खुदा दा सेब कमांदा है। देश कौम प्यार जनून जिन्ना, हस हस के जिंद घुमावदा है, ते दिना दुखियां दी ओयो करे सेवा, जिनू प्यार मनुखता दा आमदा है, जिंद सबाड़िया उस दे दर बल्ले रा सेवा बड़ा सीधा जावदा है। खालसा जी जदों भाग संसारियां दे जागदे आ, सिर करनू भेजदा राम साधु, अज इत्थे पलके जान उत्थे इक थान करन आराम साधु, जिथे जांदे आ नाम जपावदे आ दुख कट के देण आराम साधु, जदों प्रेम कीता कुछ प्रेमियां ने उन्हां नू मिला दंदे राम साधु, ते एहो जे साधु जिहड़े सतगुरां दी गोदी च जुड़ के बैठे। खालसा जी सही घड़ी सुलखणी सिमरत हर नाम, मेरे कलगियां वाले मेरे बाजां वाले ताजां वाले तख्तां वाले, ओ नीले दे शाह असवार, ओ जिन्ना पटनी दी धरती ते लिया अवतार, जिन्ना वर्गा ना कोई होया ते ना किसे होणियां, ओ इक्को ही आ महाबली तपस्वी वीर योद्धा, पिता पंथ दा ओए मां गुजरी दे दुध दी महाशक्ति, मुड़ के जमना नहीं कोई ओदे नाल दा पुत्त। कलगियां वालिया तेरियां करनियां दा ना हिसाब कोई ते ना जवाब कोई, तेरी तेग ने छोया राग जेड़ा, मेरा कलगियां वाला जदों ललकार के बंगार के की कहंदा, ओए आउर थां थां ते गर्दना झुकाउण वालिया, मर्द कहंदे आउर थां थां ते गर्दना झुकाउण वालिया, अज तेरी अणख नूं मगरूर हुंदा वेखण
ਤੇਰੇ ਨਿਰਬਲ ਡੋਲਿਆਂ ਚ ਪਾ ਕੇ ਹਿੰਮਤ ਦੀ ਮੈਂ ਤੇਰੇ ਹੱਥੋਂ ਦੇਸ਼ ਦਾ ਦੁੱਖ ਦੂਰ ਹੁੰਦਾ ਵੇਖਣਾ ਬਾਲ ਕੇ ਜੋਤੀ ਹਨੇਰੇ ਚ ਦਇਆ ਤੇ ਧਰਮ ਦੀ ਤੇਰੇ ਮਨ ਮੰਦਰ ਨੂੰ ਨੂਰ ਹੁੰਦਾ ਵੇਖਣਾ ਮਰਦ ਕਹਿੰਦੇ ਸੱਜਣਾ ਜੇਕਰ ਆਪਣੀ ਧੌਣ ਨੂੰ ਰੱਖ ਦਏਗਾ ਮੇਰੀ ਤੇਗ ਤੇ ਮੈਨੂੰ ਤੇਗ ਦੀ ਸਾਂ ਸਾਹਿਬਾ ਮੁਖਤਿਆਰ ਬਣ ਜਾਏਗਾ ਤੂੰ ਚੜਨਾ ਨਹੀਂ ਤੈਨੂੰ ਮਨਸੂਰ ਦੀ ਸੂਲੀ ਤੇ ਚੜ ਕੇ ਮੇਰੀ ਦਾਰ ਤੇ ਸਰਦਾਰ ਬਣ ਜਾਏਗਾ ਤੂੰ ਫਿਰ ਕਲਗੀਆਂ ਵਾਲਾ ਇਹੋ ਜਿਹੇ ਸਰਦਾਰ ਬਣਾਉਂਦਾ ਜਿਹੜੇ ਅੱਜ ਬਰਗਾੜੀ ਦੇ ਵਿੱਚ ਮੋਰਚਾ ਲਾ ਕੇ ਬੈਠੇ ਸਿੰਘ ਸਾਹਿਬ ਜਥੇਦਾਰ ਅਮਰੀਕ ਸਿੰਘ ਜੀ ਅਜਨਾਲਾ ਜਿਨ੍ਹਾਂ ਦੇ ਉੱਤੇ ਮੇਰੇ ਕਲਗੀਆਂ ਵਾਲੇ ਨੇ ਮਿਹਰ ਕੀਤੀ ਅਤਿ ਸਤਿਕਾਰਯੋਗ ਜਥੇਦਾਰ ਧਿਆਨ ਸਿੰਘ ਮੰਡ ਤੇ ਅਤਿ ਸਤਿਕਾਰਯੋਗ ਬਾਬਾ ਬਲਜੀਤ ਸਿੰਘ ਜੀ ਦਾਦੂ ਵਾ ਖਾਲਸਾ ਜੀ ਇਹ ਮਹਾਰਾਜ ਦੀਆਂ ਮਿਹਰਾਂ ਇਹ ਸਤਿਗੁਰਾਂ ਦੀ ਨਦਰ ਮਰਦ ਕਹਿੰਦੇ ਜਜਨ ਭਜਨ ਮਮ ਖਾਲਸਾ ਖਾਲਸਾ ਪੂਜ ਬੇਜੋਗ ਦਾਸ ਗੋਬਿੰਦ ਸਿੰਘ ਫਤਿਹ ਖਾਲਸਾ ਦਰਸ ਪਰਸ ਮਿਟੈ ਸੋਗ ਤੇ ਮਹਾਰਾਜ ਨੇ ਇਹੋ ਜਿਹਾ ਖਾਲਸਾ ਪੰਥ ਇਹੋ ਜਿਹੇ ਸਰਦਾਰ ਬਣਾਏ ਕਰੇ ਜੋ ਫੂਲ ਕੀ ਰਕਸ਼ਾ ਉਸੀ ਕੋ ਖਾਰ ਕਹਤੇ ਹੈ ਬਦਲ ਡਾਲੇ ਜੋ ਇਨਸਾਨ ਕੋ ਉਸੀ ਕੋ ਪਿਆਰ ਕਹਤੇ ਹੈ ਸੁਨੋ ਐ ਦੁਨੀਆ ਵਾਲੋ ਮੈਂ ਤੁਝੇ ਬੇਤਰ ਕਹਤਾ ਹੂੰ ਜੋ ਸਰ ਕੋ ਦਾਰ ਪੇ ਰਖਦੇ ਉਸੇ ਸਰਦਾਰ ਕਹਤੇ ਹੈ ਉਹ ਸਰਦਾਰ ਜਿਹੜੇ ਸੀਸ ਤਲੀਆਂ ਤੇ ਟਕਾਉਂਦੇ ਆ ਆਪਣੀਆਂ ਜਾਨਾਂ ਵਾਰਨ ਦੇ ਲਈ ਤਿਆਰ ਬਰ ਤਿਆਰ ਰਹਿੰਦੇ ਆ ਤੇ ਖਾਲਸਾ ਜੀ ਉਹ ਸਰਦਾਰ ਅੱਜ ਬਰਗਾੜੀ ਦੇ ਵਿੱਚ ਪਹੁੰਚ ਕੇ ਠਾਠਾ ਮਾਰਦਾ ਇਕੱਠ ਸੱਚਾ ਜੀ ਅੱਜ ਇਸ ਮਹਾਨ ਪਵਿੱਤਰ ਧਰਤੀ ਤੇ ਤੇ ਇਸੇ ਤਰ੍ਹਾਂ 7 ਅਕਤੂਬਰ ਤੇ 14 ਅਕਤੂਬਰ ਦੇ ਇਕੱਠ ਨੇ ਸਰਕਾਰ ਨੂੰ ਦੰਦਲਾਂ ਪਾ ਦਿੱਤੀਆਂ ਦੰਦਲਾਂ ਸੱਚਾ ਜੀ ਕੋਈ ਅੱਤਵਾਦੀ ਕਹਿ ਰਿਹਾ ਤੇ ਕੋਈ ਬਖਵਾਦੀ ਕਹਿ ਰਿਹਾ ਪਰ ਖਾਲਸਾ ਜੀ ਮਹਾਰਾਜ ਦੀਆਂ ਬਦਬੀਆਂ ਕਰਵਾਉਣ ਵਾਲੇ ਉਹਨਾਂ ਦੇ ਸਰੂਪ ਦੇ ਅੰਗ ਫਾੜ ਕੇ ਗਲੀਆਂ 'ਚ ਖਲਾਰੇ ਗਏ ਅੱਜ ਤੱਕ ਉਹ ਦੋਸ਼ੀ ਗ੍ਰਿਫਤਾਰ ਨਹੀਂ ਹੋਏ ਤੇ ਮੇਰੀ ਕੌਮ ਦੇ ਹੀਰੇ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਅੱਜ ਵੀ ਜੇਲ੍ਹਾਂ ਦੇ ਵਿੱਚ ਨਜ਼ਰਬੰਦ ਨੇ ਸੱਚਾ ਜੀ ਉਸ ਮੰਗਾਂ ਨੂੰ ਲੈ ਕੇ ਗੁਰੂ ਕੇ ਲਾਲ ਮੋਰਚਾ ਲਾ ਕੇ ਬੈਠੇ ਆ ਤੇ ਉਹ ਮੋਰਚਾ ਅੱਜ ਸਫਲਤਾ ਵਾਲੇ ਰਾਹ ਵੱਲ ਨੂੰ ਜਾ ਰਿਹਾ ਤੇ ਖਾਲਸਾ ਜੀ ਇਸੇ ਤਰ੍ਹਾਂ ਇਹ ਕਾਰ ਸੇਵਾ ਵਾਲੇ ਮਹਾਂਪੁਰਖ ਜਿਨ੍ਹਾਂ ਨੇ ਵੱਧ ਚੜ ਕੇ ਉਹਨਾਂ ਸਮਾਗਮਾਂ 'ਚ ਹਿੱਸਾ ਪਾਇਆ ਤੇ ਇਸ ਧਰਤੀ ਤੇ ਵੀ ਹੋਕਾ ਦੇ ਰਹੇ ਆ ਆਵਾਜ਼ ਦੇ ਰਹੇ ਆ ਕਿ ਅੰਬਾਂ ਦੀ ਗੂੜੀ ਛਾਂ ਥੱਲੇ ਹੁਣ ਮਿੱਤਰੋ ਬਹਿਣ ਦਾ ਮੌਕਾ ਨਹੀਂ ਸਮਾਂ ਮੰਗ ਕਰਦਾ ਹੈ ਚੁਸਤੀ ਦੀ ਹੁਣ ਢਿੱਲੇ ਰਹਿਣ ਦਾ ਮੌਕਾ ਨਹੀਂ ਨਾ ਸੁਣ ਛੱਡ ਝੂਠੀ ਕੂਕੂ ਕੋਇਲ ਦੀ ਨਾ ਸੁਣ ਚਾਤਰਕ ਦੀਆਂ ਗਿੱਧਾਂ ਨੂੰ ਛੱਡ ਮਦ ਭਰੇ ਪਿਆਲਿਆਂ ਨੂੰ ਛੱਡ ਪਿੱਛਾ ਖਿੱਚੂ ਰੀਤਾਂ ਨੂੰ ਛੱਡ ਦੋਜਕ ਜਾਣੀਆਂ ਸੱਸੀਆਂ ਨੂੰ ਛੱਡ ਪੱਠ ਪੈਣੀਆਂ ਹੀਰਾਂ ਨੂੰ ਜੇ ਨਾਲ ਸਮੇਂ ਦੇ ਚੱਲਿਆ ਨਾ ਫਿਰ ਝੂਰੇਗਾ ਤਕਦੀਰਾਂ ਨੂੰ ਆਓ ਸਿੰਘੋ ਆਪੋ ਵਿੱਚ ਰਲ ਮਿਲ ਕੇ ਆਪਣੀ ਤਕਦੀਰ ਬਣਾ ਲਈਏ ਕੋਮਲ ਨਾ ਰਹਿ ਜੂ ਦੁਨੀਆ ਤੇ ਜਿੰਦ ਕੌਮ ਦੇ ਲੇਖੇ ਲਾ ਲਈਏ ਜਿੰਦ ਕੌਮ ਦੇ ਲੇਖੇ ਲਾ ਲਈਏ ਇਹ ਮੇਰੇ ਕਲਗੀਆਂ ਵਾਲੇ ਦੀ ਕਿਰਪਾ ਮੇਰੇ ਬੱਚਿਆਂ ਵਾਲੇ ਦੀ ਕਿਰਪਾ ਅਤਿ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਨਰਿੰਦਰ ਸਿੰਘ ਜੀ ਜਿੱਥੇ ਖਾਲਸਾ ਜੀ ਸੀਸ ਦੇ ਉੱਤੇ ਟੋਕਰੀਆਂ ਉੱਥੇ ਰਸਨਾ ਦੇ ਉੱਤੇ ਪਰਮੇਸ਼ਰ ਦਾ ਨਾਮ ਸੱਚਾ ਜੀ ਜਤੋਂ ਪਰ ਵਾਹਿਗੁਰੂ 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 ਜਪਦੇ ਹੀ ਰਹਿੰਦੇ ਸੱਚਾ ਜੀ ਕਿਉਂਕਿ ਉਹਨਾਂ ਦੇ ਚਿਹਰੇ ਦਾ ਜਲਾਲ ਇਸ ਗੱਲ ਦੀ ਗਵਾਹੀ ਭਰਦਾ ਕਿ ਉਹ ਨਾਮ ਦੇ ਵਿੱਚ ਰੰਗੇ ਨੇ ਸੱਚਾ ਜੀ ਅੱਜ ਲੋਕ ਗੱਲਾਂ ਕਰਦੇ ਆ ਆਸ਼ਕਾਂ ਦੀਆਂ ਆਸ਼ਕ ਆਸ਼ਕ ਹਰ ਕੋਈ ਬਣਦਾ ਸਿਰ ਟੇਢੀ ਪੱਗ ਧਰ ਕੇ ਪਰ ਯਾਦ ਰੱਖਿਓ ਇਸ਼ਕ ਇਸ਼ਕ ਆਖਿਆ ਨੀ ਇਸ਼ਕ ਹੁੰਦਾ ਪਤਾ ਇਸ਼ਕ ਦਾ ਇਸ਼ਕ ਦੇ ਡੰਗਿਆਂ ਨੂੰ ਰੰਗ ਰੰਗ ਆਖਿਆ ਨੀ ਔਰ ਰੰਗ ਚੜਦਾ ਰੰਗ ਰੰਗ ਆਖਿਆ ਨੀ ਰੰਗ ਚੜਦਾ ਸੱਚਾ ਜੀ ਪਤਾ ਰੰਗ ਦਾ ਨਾਮ ਚ ਰੰਗਿਆਂ ਨੂੰ ਕਿਹੜੇ ਭਾ ਸ਼ਹਾਦਤ ਦਾ ਜਾਮ ਮਿਲਦਾ ਧਾਰ ਤਲਵਾਰ ਦੀ ਲੰਗਿਆਂ ਨੂੰ ਤੇ ਕੱਕਾ ਆਖਦਾ ਕੁਦਰਤੀ ਰੱਬ ਦਿਸੇ ਪਰ ਮੈਂ ਕਿਵੇਂ ਵਿਖਾਵਾਂ ਅੰਧਿਆਂ ਤੇ ਖਾਲਸਾ ਜੀ ਉਹ ਐਸੀਆਂ
रंग रतनियां रूहां। बाबा नरेंद्र सिंह जी, श्रीमान संत बाबा बलविंदर सिंह जी, ते इथों दे मुखी बाबा गुरमीत सिंह जी, समुच्चाई खालसा दल पंथ समुच्चियां, पंथ दियां सरमौर जथेबंदियां, पंथ दे आलम फाजल विद्वान सतगुरां दी गोदी दे जुड़ के बैठे। ते आओ खालसा जी, वाहेगुरु आखिया मुख पवित्र, वाहेगुरु आखिया दुख सब तितर, वाहेगुरु आखिया साफ चरित्र, जेड़ा चरित्रहीन भी आ जदों वाहेगुरु वाहेगुरु जपदा ना, जदों गुरु नानक दा बनदा फिर धर्म राय दर कागद फारे जन नानक लेखा समझा। खालसा जी जदों गुरु नानक दा बन गया, तेरा विकारा वाला उगना वाला परचा कटिया गया। वाहेगुरु आखिया सब बैरी मित्र, वाहेगुरु नाम महा पवित्र। मेरा बापू कहिंदा की कहिंदा जी, आगे आबत सिंह जो पावे सच्चा जी, वाहेगुरु जी की कट के फतेह बुलावे। कद दे बब्बर शेर, ते मेरे कलगियां वाले ने बब्बर शेर बनाया। ए बब्बर शेरां दा खालसा पंथ इत्थे बड़े चढ़ के आउंदे रहे, पर याद रखियो असी ओ अनियाले तीर हां, असी ओ अनियाले तीर हां जेड़े कदे ना उके, जालम दी हिक पार के लंघ जाइए सुके। सच्ची गल है चिमिया साडे ते टुके, इंदिरा गांधी वर्गी बेअंते पुच्चड़ वर्गे सच्चा जी, के पी एस गिल वर्गे कुत्ते सानू मार दे मुक गए, पर असी ना मुके। क्यों ना मुके? क्यों जी? क्योंकि असी पुत हां कलगियां वाले दे। अज भी ललकार के वंगार के कहने के कट बंद बंद दे तू नेतियां ते टंग दे, पठियां च झोंक दे तू आर्यां नूं सौंप दे। साडी जबानी बढ़ के साडी जबानी कड़के गावेगी इको रगड़ी के धर्म पिछे मरन बिचा दशमेश दे दुलारियां दी जिंद लई सकून है, जान लई सकून है। कोई जुल्म कोई सिद्धम सानू चुका सकदा नहीं, सानू मुका सकदा नहीं। क्यों? क्यों? क्योंकि साडियां रगां च गुरु गोबिंद सिंह दा खून हो। जिथों मुकदी मजनुआ जिथों मुकदी, जिथों मुकदी मजनुआ रांझियां दी उत्थों शुरू हुंदी दास्तान साडी। ओ साडे लड़दियां लड़दियां सीस लै गए ऐ पर जिस्म चों गई ना जान साडी। साडे तन नूं साडे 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 तन नूं परखिया रुपियां ने ते साडे इश्क नूं परखिया आरियां ने। आ लोकी एवें नी सानू सरदार कहिंदे, आ लोकी एवें सरदार कहंदे, आलोकी ऐवें नी सानू सरदार कहंदे। आ सिर दे के लईयां सरदारियां ने, आ सिर दे के लईयां सरदारियां ने। पंथ दियां सत्कारयोग शकशीता स्टेज दे उत्ते जुड़ के बैठियां, अति सत्कारयोग बाबा अमीर सिंह जी जबद्दी टकसाल वाले हाजरियां भर के गए आ। बाबा गुरबिंदर सिंह जी मंडी वाले महापुरख ओ भी हाजरियां भर के गए आ। नबियाबाद वाले महापुरख ते बाबा सुखा सिंह जी करनाल वाले, बाबा कश्मीरा सिंह जी करनाल वाले, होर बेअंत गुरु के प्यारे पंथ दियां सरमौर जथेबंदियां, पंथ दे आलम फाजल विद्वान जिन्हां ने मेरे तो बाद हाजरी भरनी आ। अति सत्कारयोग भाई साहिब भाई महल सिंह जी चंडीगढ़ वाले, ओ पंथ दा चोटी दा नामी कबीशरी जथा ते जिहड़े पहलां भी गुरु के प्यारे
ਹਾਜ਼ਰੀਆਂ ਭਰ ਕੇ ਗਏ ਆ ਮੇਰੇ ਮਹਾਰਾਜ ਦੀ ਕਿਰਪਾ ਮੇਰੇ ਕਲਗੀਆਂ ਵਾਲੇ ਦੀਆਂ ਰਹਿਮਤਾਂ ਆਪ ਜੀ ਨੂੰ ਇਤਿਹਾਸ ਦੇ ਨਾਲ ਨਿਹਾਲ ਕਰਕੇ ਗਏ ਤੇ ਆਓ ਖਾਲਸਾ ਜੀ ਜਿਹੜਾ ਫਤਿਹ ਦੇ ਨਾਲ ਪਿਆਰ ਕਰਦਾ ਉਹਦੀ ਆਤਮਾ ਫਤਿਹ ਹੈ ਪਾ ਜਾਂਦੀ ਫਤਿਹ ਬੁਲਾਉਣ ਤੋਂ ਕਰੇ ਸੰਕੋਚ ਜਿਹੜਾ ਉਹਨੂੰ ਫਤਿਹ ਹੈ ਫਤਿਹ ਬੁਲਾ ਜਾਂਦੀ ਫਤਿਹ ਦੀ ਸਦਾ ਜਗ ਤੇ ਜਿੱਤ ਹੁੰਦੀ ਸੱਚਾ ਜੀ ਸਦਾ ਸੰਗਤ ਦੇ ਨਾਲ ਹੀ ਪਾਈ ਦੀਏ ਜਦੋਂ ਗੁਰਦਰਬਾਰ ਆਈਏ ਉਦੋਂ ਢਿੱਲੀ ਨਹੀਂ ਉਦੋਂ ਗੱਜ ਕੇ ਫਤਿਹ ਬੁਲਾਈ ਫਤਿਹ ਬੁਲਾਈ ਦੀਏ ਕਿਉਂਕਿ ਮਹਾਰਾਜ ਕਹਿੰਦੇ ਆ ਸਾਚ ਕਹੋ ਸੁਣ ਲਿਓ ਸਭੇ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ ਆਓ ਜੀ ਕਰ ਦਿਓ ਕਿਰਪਾ ਜਿਹਦੀ ਰੱਗ ਵਿੱਚ ਫਤਿਹ ਸਾਰੇ ਜੱਗ ਵਿੱਚ ਫਤਿਹ ਜਿਹਦੇ ਬੁੱਲਾਂ ਤੇ ਫਤਿਹ ਉਹਦੀ ਕਈ ਕੁੱਲਾਂ ਤੇ ਫਤਿਹ ਜਿਹਦੀ ਜ਼ੁਬਾਨ ਤੇ ਫਤਿਹ ਉਹਦੀ ਹਰ ਮੈਦਾਨ ਫਤਿਹ ਤੇ ਕਰੋ ਜੀ ਕਿਰਪਾ ਗੱਜ ਕੇ ਬੁਲਾਓ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਲਓ ਜੀ ਸਮਾਂ ਆਪਣੀ ਰਫਤਾਰ ਦੇ ਨਾਲ ਤੁਰਿਆ ਜਾ ਰਿਹਾ ਖਾਲਸਾ ਜੀ ਦੋ ਕੁ ਨਗਮੇ ਕਹਿਣ ਦਾ ਯਤਨ ਕਰਾਂਗੇ ਪਹਿਲਾ ਨਗਮਾ ਮਹਾਂਪੁਰਖਾਂ ਦੇ ਪ੍ਰਥਾਏ ਕਿਉਂਕਿ ਵਿਦਵਾਨ ਨੇ ਬੜੀਆਂ ਸੋਹਣੀਆਂ ਸਤਰਾਂ ਲਿਖੀਆਂ ਉਹ ਕਹਿੰਦਾ ਬਾਬਾ ਜੀ ਤੁਸੀਂ ਉੱਚੇ ਹੋ ਤੇ ਤੁਹਾਡਾ ਦਰ ਵੀ ਉੱਚਾ ਹੈ ਤੇ ਉੱਚੇ ਤੁਹਾਡੇ ਮਨਾਰੇ ਦੁੱਖ ਵੇਲੇ ਤੂੰ ਏ ਸੁੱਖ ਵੇਲੇ ਤੂੰ ਏ ਸਭ ਜਾਂਦੇ ਬਲਹਾਰੇ ਮਾਣ ਤੋੜੇ ਵੱਡਿਆਂ ਦਾ ਓਏ ਤਾਣ ਤੋੜੇ ਵੱਡਿਆਂ ਦਾ ਆ ਮੂਰੇ ਝੱਟ ਹਾਰੇ ਨੇ ਪੋਹੇ ਤੋਂ ਉਠਾਵੇਂ ਚੁੱਕ ਮੋਢਿਆਂ ਬਠਾਵੇਂ ਕੁੱਟ ਛਾਤੀ ਲਾ ਪਿਆਰੇ ਨੇ ਉੱਜੜਦੇ ਬਸਾ ਦਿੱਤੇ ਘਰ ਰੁਸ਼ਨਾ ਦਿੱਤੇ ਤਾਈਓ ਜਾਂਦੇ ਵਾਰੇ ਨੇ ਅੜੇ ਜਿਹੜੇ ਝਾੜ ਦਿੱਤੇ ਖੁੱਡਾਂ ਵਿੱਚ ਵਾੜ ਦਿੱਤੇ ਕਿਉਂਕਿ ਜੰਗਲਾਂ ਚ ਮੰਗਲ ਕਰ ਦਿੰਦੇ ਜਿੱਥੇ ਹੋ ਜੇ ਪਾਸਾ ਸੰਤਾਂ ਦਾ ਰੱਬ ਨੂੰ ਵੀ ਮੰਨਣਾ ਪੈਂਦਾ ਏ ਕੀਤਾ ਅਰਦਾਸਾ ਸੰਤਾਂ ਦਾ ਏ ਕੁੱਲ ਦਾ ਘਾਟ ਕਰਾ ਬੈਂਦੇ ਕਿਹੜੇ ਜਿਹੜੇ ਕਰਨ ਤਮਾਸ਼ਾ ਸੰਤਾਂ ਦਾ ਚਾ ਪੂਰੀ ਹੋਵੇ ਹਰ ਦਿਲ ਦੀ ਜਿੱਥੇ ਹੋਵੇ ਪਰਭਾਸਾ ਸੰਤਾਂ ਦਾ ਅੜੇ ਜਿਹੜੇ ਚਹਾੜ ਦਿੱਤੇ ਖੁੱਟਾਂ ਵਿੱਚ ਵਾੜ ਦਿੱਤੇ ਨੰਗੇ ਕੀਤੇ ਕਾਰੇ ਨੇ ਸੰਗਤ ਨਿਆਰੀ ਦਿਸੇ ਬੜੀ ਹੀ ਪਿਆਰੀ ਦਿਸੇ ਪ੍ਰੇਮ ਦੇ ਹੁਲਾਰੇ ਨੇ ਜਿੰਦ ਸਵਾੜਾ ਕਹੇ ਖੁਸ਼ੀਆਂ ਦੇ ਲਾੜੇ ਆਵੇ ਸਭ ਛੱਡਦੇ ਜੈਕਾਰੇ ਨੇ ਹਰ ਮਨ ਤਨ ਵਸਿਆ ਸੋਈ ਜੈ ਜੈਕਾਰ ਕਰੇ ਸਭ ਕੋਈ ਜੈ ਜੈਕਾਰਾਂ ਕਿਹਨਾਂ ਦੀ ਜਿਨ੍ਹਾਂ ਨੇ ਇਸ ਤਖਤੇ ਦੇ ਆ ਕੇ ਵਿੱਚ ਦੁਨੀਆ ਸੇਬ ਕਮਾਈਏ ਦਰ ਗਏ ਬੈਸਣ ਪਾਈਏ ਤੇ ਉਹੀ ਰੂਹਾਂ ਬੈਠੀਆਂ ਨੇ ਇਹ ਮੁੜ ਮੁੜ ਕੇ ਆਉਂਦੀਆਂ ਰਹਿਣੀਆਂ ਜੋਤ ਉਹੀ ਆ ਰੂਪ ਵੱਖੋ ਵੱਖਰੇ ਆ ਕਦੇ ਬਾਬਾ ਨਿਧਾਨ ਸਿੰਘ ਜੀ ਕਦੇ ਬਾਬਾ ਸ਼ੀਸ਼ਾ ਸਿੰਘ ਜੀ ਅੱਜ ਬਾਬਾ ਨਰਿੰਦਰ ਸਿੰਘ ਜੀ ਬਾਬਾ ਬਲਵਿੰਦਰ ਸਿੰਘ ਜੀ ਖਾਲਸਾ ਜੀ ਉਹੀਓ ਸੇਵਾਵਾਂ ਉਹ ਨਿਭਾ ਰਹੇ ਆ ਤੇ ਆਓ ਤੱਕੋ ਜਰਾ ਸ਼ਾਇਰ ਕਹਿੰਦਾ ਤੁਸੀਂ ਬੀਜਿਆ ਇੰਨਾ ਪਿਆਰ ਬਾਬਾ ਨਿਧਾਨ ਸਿੰਘ ਜੀ ਧੰਨ ਬਾਬਾ ਸ਼ੀਸ਼ਾ ਸਿੰਘ ਜੀ ਤੁਹਾਡੀ ਜੈ ਜੈਕਾਰ ਅੱਜ ਹੁੰਦੀ ਵਿੱਚ ਸੰਸਾਰ ਬਾਬਾ ਜੀ ਤੁਹਾਡੀ ਜੈ ਜੈਕਾਰ ਬਾਬਾ ਜੀ ਥੋੜੀ ਜੈ
ਢਾਡੀ ਜਥੇ ਲਈ ਭੇਜ ਕੇ ਗਏ ਤੇ ਉੱਥੇ ਹੀ ਵੀਰ ਗੁਰਲਾਲ ਸਿੰਘ ਜੀ ਰੋਡ ਨਗਰ ਤੋਂ ਤੇ ਹੋਰ ਸਾਡੇ ਨੌਜਵਾਨ ਵੀਰ ਜਿਨ੍ਹਾਂ ਬੜਾ ਮਾਣ ਬਖਸ਼ਿਆ ਕਿ ਸ਼ੌਂਕ ਜਾਨੋ ਵੱਧ ਸਿੰਘਾਂ ਨੇ ਦੋ ਰੱਖੇ ਕਿਹੜੇ ਇੱਕ ਘੋੜਾ ਤੇ ਬੁਲਟ ਨੂੰ ਪਿਆਰ ਕਰਦੇ ਬੁਲਟਾਂ ਦੇ ਪਵਾਉਣੇ ਗਿੱਜੇ ਨੀ ਪਟਾਕੇ ਪੈਰੀਆਂ ਦੇ ਪਵਾਕੇ ਨੇ ਸ਼ਿਕਾਰ ਕਰਦੇ ਧੌਣਾ ਘੁੰਮਦੀਆਂ ਵੇਖ ਸਰਦਾਰਾਂ ਨੂੰ ਸੱਚ ਆ ਜੀ ਜਦੋਂ ਨਿਕਲਦੇ ਆ ਠਾਠ ਨਾਲ ਸਵਾਰ ਕਰਦੇ ਲਾਂਡਰਾਂ ਵਾਲਿਆ ਮੁੱਲ ਸਿੰਘਾਂ ਦੇ ਸ਼ੌਂਕ ਦਾ ਨਹੀਂ ਪੈਂਦਾ ਨਾ ਸੌਦੇਬਾਜੀ ਕਦੇ ਸਰਦਾਰ ਕਰਦੇ ਨਾ ਸੌਦੇਬਾਜੀ ਕਦੇ ਦਿਲਦਾਰ ਕਰਦੇ ਕਿ ਕਾਲੇ ਰੰਗ ਦਾ ਬੁਲਟ ਉੱਤੇ ਬੈਠਾ ਸਰਦਾਰ ਉਹ ਨੀ ਵੀ ਪਟਾਕੇ ਪਾਉਣੇ ਖਾਲਸਾ ਜੀ ਸਿੰਘਾਂ ਨੇ ਰੱਖਿਆ ਬੁਲਟ ਵੈਰੀਆਂ ਦੇ ਪਟਾਕੇ ਪਾਉਣੇ ਸ਼ੌਂਕ ਜਾਨੋ ਵੱਧ ਸਿੰਘਾਂ ਨੇ ਦੋ ਰੱਖੇ ਤੇ ਕਾਲੇ ਰੰਗ ਦਾ ਬੁਲਟ ਉੱਤੇ ਬੈਠਾ ਸਰਦਾਰ 80 ਮਾਡਲ ਪੁਰਾਣਾ ਜੋ ਇਹ ਸਿੰਘਾਂ ਦਾ ਸ਼ਿੰਗਾਰ ਰੋ ਵੀ ਅੱਖਾਂ ਵਿੱਚ ਪੂਰਾ ਮੋਢੇ ਟੰਗੀ 47 ਓਏ ਉਹ ਡਰਦੇ ਨੇ ਕਿੱਥੋਂ ਜਿਹਦੀ ਮੌਤ ਨਾਲ ਯਾਰੀ ਜਿਹੜਾ ਮਾੜੇ ਨੂੰ 27 ਉਹ ਗੱਡੀ ਦੇਣਾ ਚਾੜ ਕਾਲੇ ਰੰਗ ਦਾ ਬੁਲਟ ਉੱਤੇ ਬੈਠਾ ਸਰਦਾਰ ਕਹਿੰਦੇ ਝੰਡਾ ਕੇਸਰੀ ਲਗਾਇਆ ਫੈਨ ਭਿੰਡਰਾਂ ਵਾਲੇ ਦੇ ਉਹ ਵੱਡਾ ਕਰਕੇ ਲਿਖਾਇਆ ਵੱਡਾ ਕਰਕੇ ਲਿਖਾਇਆ ਕਿਉਂਕਿ ਆ ਡਾਚਰ ਦੀ ਧਰਤੀ ਯਾਦ ਰੱਖਿਓ ਬੰਦੂਕ ਤੋਂ ਦੁਨੀਆ ਡਰਦੀ ਆ ਤੇ ਸ਼ਮਸ਼ੀਰ ਤੋਂ ਦੁਨੀਆ ਡਰਦੀ ਆ ਡਰਦੀ ਆ ਕਿਉਂਕਿ ਜਦੋਂ
ਕਰਦੀਆਂ ਤੂੰ ਕੇ ਮਿਆਨਾ ਚੋ ਤਲਵਾਰਾ ਖਿੱਚ ਦੇ ਮੈਦਾਨੇ ਜੰਗ ਦੇ ਜਦੋਂ ਸੂਰਮੇ ਵੱਡ ਵੱਡ ਢੇਰ ਧੌਣੋਂ ਲਾਈ ਜਾਂਦੀ ਟੁੱਕ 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 ਸਤਰ ਵਿਛਾਈ ਜਾਵੇ ਜ਼ਾਲਮਾਂ ਦੇ ਪਿੰਦੀ ਜਾਵੇ ਧਰਤੀ ਵੀ ਖੂਨ ਭਰ ਬੁੱਕ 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 ਪਰ ਖੂਨ ਪਿੰਦੀ ਤੇਗ ਲੱਭੀ ਜਾਵੇ ਅਸਮਾਨੀ ਬਿਜਲੀ ਜੋ ਬੱਦਲਾਂ ਚੋਂ ਲੁੱਕ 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 ਲੱਭੀ ਜਾਵੇ ਤੇ ਅੱਗੇ ਵਧੀ ਜਾਵੇ ਖੂਨ ਦੀਆਂ ਕੁਰਲੀਆਂ ਉਹ ਮੂੰਹਾਂ ਤੇ ਮਾਰੇ ਥੁੱਕ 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 ਚੁਫੇਰਾ ਸਾਰਾ ਲਾਲ ਰੰਗ ਰੰਗੀ ਜਾਵੇ ਹੁੰਦੀ ਨਾ ਪਛਾਣ ਭਾਵੇਂ ਵੇਖੀ ਜਾਵੇ ਚੁੱਕ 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 ਵੇਖਦਾ ਵੀ ਮੁੱਦੇ ਮੂੰਹੇ ਡਿੱਗ ਪੈਂਦਾ ਲਲਕਾਰ ਯੋਧਾ ਵਾਰ ਕਰਦਾ ਏ ਰੁੱਕ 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 ਯੋਧੇ ਨੇ ਮੈਦਾਨੇ ਜੰਗ ਗੱਜਦੇ ਜਿੰਦ ਸਵਾੜਿਆ ਕਹਾਣੀ ਉਦੋਂ ਜਾਂਦੀ ਮੁੱਕ ਮੁੱਕ ਖਾਲਸਾ ਜੀ ਬੰਦੂਕ ਤੋਂ ਦੁਨੀਆ ਡਰਦੀ ਆ ਸ਼ਮਸ਼ੀਰ ਤੋਂ ਦੁਨੀਆ ਡਰਦੀ ਆ ਸੱਪ ਦੀ ਲਕੀਰ ਤੋਂ ਦੁਨੀਆ ਡਰਦੀ ਆ ਸ਼ੇਰ ਦੀ ਦਹਾੜ ਤੋਂ ਦੁਨੀਆ ਡਰਦੀ ਆ ਓਏ ਦੁੱਧ ਮੱਖਣਾ ਦੇ ਨਾਲ ਪਲਿਆ ਸ਼ਰੀਰ ਬਈ ਤਕੜੇ ਸ਼ਰੀਰ ਤੋਂ ਦੁਨੀਆ ਡਰਦੀ ਆ ਤੇ ਹਰਿਆਣੇ ਦੀ ਧਰਤੀ ਤੇ ਵੀ ਸਿੱਧ ਹੋ ਗਿਆ ਸੋਚ ਲੋ ਕਿੱਡਾ ਯੋਧਾ ਹੋ ਭਿੰਡਰਾਂ ਵਾਲਾ ਜਿਹਦੀ ਤਸਵੀਰ ਜਿਹਦੀ ਤਸਵੀਰ ਤੋਂ ਹੀ ਦੁਨੀਆ ਡਰਦੀ ਆ ਦੁਨੀਆ ਡਰਦੀ ਆ ਸਤਿ ਸ੍ਰੀ ਅਕਾਲ ਕਹਿੰਦੇ ਹਰਿਆਣੇ ਦਾ ਮੁੱਖ ਮੰਤਰੀ ਖੱਟੜ ਸੰਤਾਂ ਦੀ ਤਸਵੀਰ ਨੂੰ ਵੇਖ ਕੇ ਹੋ ਗਿਆ ਸੀ ਫੱਟੜ ਫੱਟੜ ਡਰਾਤਾ ਨਾ ਸੰਤਾਂ ਦੀ ਤਸਵੀਰ ਨੇ ਤੇ ਖਾਲਸਾ ਜੀ ਇਹ ਤਸਵੀਰ ਨੇ ਵੱਡਿਆਂ ਵੱਡਿਆਂ ਨੂੰ ਡਰਾਇਆ ਪਰ ਡਰਾਇਆ ਵੈਰੀਆਂ ਨੂੰ ਇਹ ਕਿਸੇ ਧਰਮਾਂ ਵਾਲਿਆਂ ਨੂੰ ਨਹੀਂ ਡਰਾਉਂਦੀ ਇਹ ਵੈਰੀਆਂ ਨੂੰ ਡਰਾਉਂਦੀ ਆ ਤੇ ਯਾਦ ਰੱਖਿਓ ਅਸੀਂ ਫੈਨ ਹਾਂ ਭਿੰਡਰਾਂ ਵਾਲੇ ਦੇ ਗਲ ਪਿਸਟਲ ਤੇ ਹੱਥ ਵਿੱਚ ਤੀਰ ਰੱਖਦਾ ਜੋਸ਼ ਗੱਭਰੂ ਸਿੰਘਾਂ ਨੂੰ ਚੜ ਜਾਂਦਾ ਐਸੀ ਮੁੱਖ ਚੋਂ ਕੱਢ ਤਕਰੀਰ ਰੱਖਦਾ ਉਹਦੀ ਸੋਚ ਤੇ ਪੂਰਨੇ ਪਾਵਾਂਗੇ ਜੋ ਪੰਜੋਖੀਆਂ ਤੋਂ ਖਿੱਚ ਕੇ ਲਕੀਰ ਰੱਖਦਾ ਵੈਰੀ ਪਾੜ ਦੇਣ ਬਾਂਦਰ ਪਾੜ ਦੇਣ ਲੱਖਾਂ ਕਾਗਜ਼ ਬਾਂਦਰ ਪਾੜ ਦੇਣ ਲੱਖਾਂ ਕਾਗਜ਼ ਦੀ ਸੱਚ ਆ ਜੀ ਪਰ ਲਾਂਡਰਾਂ ਵਾਲਾ ਤਾਂ ਦਿਲ 'ਚ ਤਸਵੀਰ ਰੱਖਦਾ ਲਾਂਡਰਾਂ ਵਾਲਾ ਤਾਂ ਦਿਲ 'ਚ ਤਸਵੀਰ ਰੱਖਦਾ ਖਾਲਸਾ ਜੀ ਜਿਹੜੇ ਵਿਕ ਜਾਂਦੇ ਆ ਹੱਥ ਖੜੇ ਕਰਕੇ ਤੁਰ ਜਾਂਦੇ ਆ ਉਹਨਾਂ ਨੂੰ ਲੋਕ ਗਦਾਰ ਕਹਿੰਦੀ ਆ ਲਾਂਡ ਤਾਂ ਪਾਉਂਦੀ ਆ ਤੇ ਅੱਜ ਪੈ ਰਹੀ ਤੇ ਜਿਹੜੇ ਆਪਣੀਆਂ ਜਿੰਦੜੀਆਂ ਵਾਰ ਜਾਂਦੇ ਆ ਖਾਲਸਾ ਜੀ ਜਿਹੜੇ ਜਿੰਦੜੀਆਂ ਪੰਥ ਦੇ ਲੇਖੇ ਲਾਉਂਦੇ ਆ ਉਹਨਾਂ ਦੀਆਂ ਤਸਵੀਰਾਂ ਕਦੇ ਗੱਡੀਆਂ ਤੇ ਕਦੇ ਮੋਟਰਸਾਈਕਲਾਂ ਤੇ ਕਦੇ ਟੀ ਸ਼ਰਟਾਂ ਤੇ ਸਭ ਤੋਂ ਵੱਡੀ ਗੱਲ ਅਸੀਂ ਦਿਲ ਵਿੱਚ ਜਲ ਕੇ ਰੱਖੀ ਆ ਤਸਵੀਰ ਜੋ ਭਿੰਡਰਾਂ ਵਾਲੇ ਦੀ ਪੋਸਟਰ ਪਾੜਨ ਵਾਲਿਓ ਸੰਤਾਂ ਦੀਆਂ ਤਸਵੀਰਾਂ ਸਾੜਨ ਵਾਲਿਓ ਆ ਕਿਹੜੀਆਂ ਬੁਜ਼ਦਲੀਆਂ ਕਰਦੇ ਹੋ ਇਹ ਗੱਲ ਯਾਦ ਰੱਖਿਓ ਕਿ ਜਿਹੜੀ ਤਸਵੀਰਾਂ ਤੁਸੀਂ ਪੋਸਟਰਾਂ ਤੋਂ ਪਾੜਦੇ ਹੋ ਨਾ ਉਹ ਤੇ ਲੱਖਾਂ ਕਰੋੜਾਂ ਦਿਨਾਂ 'ਚ ਜੜੀ ਹੋਈ ਹੈ ਹੱਕ ਸੱਚ ਦੀ ਗੱਲ ਉਹ ਕਰਦਾ ਆ ਉਹ ਵੀ ਕਰਦਾ ਆ ਤੇ ਅੱਜ ਉਹਦੇ ਯੋਧੇ ਖਾਲਸਾ ਜੀ ਉਹਦੇ ਸਿੰਘ ਉਹਦੇ ਨਾਲ ਦੇ ਬੱਬਰ ਸ਼ਹਿਰ ਮਰਦ ਦਲੇਰ ਜਿਹੜੇ ਬਰਗਾੜੀ ਬੈਠੇ ਤੇ ਸੰਗਤ ਦੇ ਚਰਨਾਂ 'ਚ ਬੇਨਤੀ ਕਰਾ ਕਿ ਪੰਥ ਦੇ ਗਦਾਰਾਂ ਨੂੰ ਮੂੰਹ ਨਾ ਲਾਈਏ ਤੇ ਉਹਨਾਂ ਯੋਧਿਆਂ ਦੇ ਨਾਲ ਸਾਥ ਨਿਭਾਈਏ ਜਿਹੜੇ ਬੜੇ ਲੰਮੇ ਸਮੇਂ ਤੋਂ ਬਰਗਾੜੀ ਮੋਰਚੇ ਲਾ ਕੇ ਬੈਠੇ ਖਾਲਸਾ ਜੀ ਬੇਖੁਦਾਇਆ ਹਬਸ਼ ਕੇ ਬੰਦੇ ਕੋ ਵੇਚ ਦਿੱਤੇ ਹੈ ਖੁਦਾ ਕੇ ਘਰ ਕੀ ਤੋਂ ਕਿਆ ਬਾਤ ਹੈ ਯਹਾਂ ਤੋਂ ਲੋਕ ਖੁਦਾ ਕੋ ਵੇਚ ਦਿੱਤੇ ਹੈ ਇੱਥੇ ਤੇ ਪੰਥ ਦੇ ਗਦਾਰਾਂ ਨੇ ਚੰਦ ਨੋਟਾਂ ਦੇ ਲਈ ਚੰਦ ਵੋਟਾਂ ਦੇ ਲਈ ਸਾਡਾ ਅਕਾਲ ਤਖਤ ਸਾਹਿਬ ਵੀ ਵਰਤ ਲਿਆ ਉਹ ਸੌਦਾ ਸਾਧ ਉਹਨੂੰ ਮੁਆਫੀ ਦੇਣੀ ਸ਼ਾਂਤਮਈ ਢੰਗ ਦੇ ਨਾਲ ਬਾਣੀ ਪੜ੍ਹਦੀਆਂ ਰੋਸ ਕਰਦੀਆਂ ਸੰਗਤਾਂ ਦੇ ਉੱਤੇ ਗੋਲੀਆਂ ਚਲਾ ਦੇਣੀਆਂ ਕਿਉਂਕਿ ਅਸੀਂ ਨਾ ਕਦੇ ਮੈਦਾਨਾਂ 'ਚ ਹਾਰੇ ਨਾ ਤੀਰਾਂ ਤਲਵਾਰਾਂ ਤੋਂ ਹਾਰੇ ਨਾ ਅੰਗਰੇਜ਼ਾਂ ਤੋਂ ਹਾਰੇ ਨਾ ਪਠਾਣਾ ਤੋਂ ਹਾਰੇ ਜੇਕਰ ਹਾਰ ਗਏ ਤਿੰਨ ਡੋਗਰਿਆਂ ਤੋਂ ਹਾਰ ਗਏ ਸੱਚ ਹੈ ਜੀ ਅੱਜ ਵੀ ਉਹ ਡੋਗਰੇ ਪੰਥ ਦੀ ਪਿੱਠ ਦੇ ਵਿੱਚ ਛੁਰੇ ਖੋਭਦੇ ਆ ਖਾਲਸਾ ਜੀ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਹੱਕ ਸੱਚ ਦੀ ਗੱਲ ਉਹ ਕਰਦਾ ਆ ਸੰਤ ਸਿਪਾਹੀ ਅੱਤਵਾਦੀ ਆ ਰਾਖਾ ਪੰਜਾਬ ਦੇ ਹੱਕਾਂ ਦਾ ਬਈ ਤੁਹਾਨੂੰ ਲੱਗਦਾ ਅੱਤਵਾਦੀ ਆ ਸਾਨੂੰ ਅੱਜ ਵੀ ਯਾਦ ਕਰਾਉਂਦੀ ਹੱਕ ਸਾਡੇ ਸਾਡੇ ਤਕਰੀਰ ਜੋ ਭਿੰਡਰਾਂ ਵਾਲੇ ਦੀ
ਅਸੀਂ ਦਿਲ ਵਿੱਚ ਜੜ ਕੇ ਰੱਖੀ ਆ ਤਸਵੀਰ ਜੋ ਪਿੰਡਰਾਂ ਵਾਲੇ ਦੀ ਕਿਉਂਕਿ ਉਹ ਸੱਚੇ ਸੰਤ ਸਿਪਾਹੀ ਨੇ ਈਨ ਮੰਨੀ ਨਾ ਹਿੰਦ ਦੀ ਰਾਣੀ ਦੀ ਉਹਦੇ ਅੰਦਰ ਦੀ ਜੋ ਸ਼ਕਤੀ ਸੀ ਉਹ ਸ਼ਕਤੀ ਸੀ ਗੁਰਬਾਣੀ ਦੀ ਅੰਮ੍ਰਿਤ ਦੀ ਬੂੰਦ ਉਹਦੇ ਸਿਰ ਚੜ ਕੇ ਬੋਲੀ ਸੀ ਜ਼ਾਲਮ ਦੀ ਫੌਜ ਉਹਨੇ ਫਿਰ ਪੈਰਾਂ ਦੇ ਵਿੱਚ ਰੋਲੀ ਸੀ ਉਹ ਸੱਚੇ ਸੰਤ ਸਿਪਾਹੀ ਵਜੋਂ ਕਿਸੇ ਤੋਪਾਂ ਮੂਰੇ ਖੜਨਾ ਨਹੀਂ ਅੱਜ ਬਣੀ ਫਿਰਦੇ ਨਾਡੂ ਖਾਂ ਬਥੇਰੇ ਆ ਪਰ ਕਿਸੇ ਪਿੰਡਰਾਂ ਵਾਲਾ ਬਣਨਾ ਨਹੀਂ ਪਿੰਡਰਾਂ ਵਾਲਾ ਇੱਕੋ ਹੀ ਉਹਦਾ ਐਸਾ ਮਰਦ ਸੂਰਮਾ ਉਹੀਓ ਨਗਮਾ ਕਹਿਣ ਦਾ ਯਤਨ ਕਰਾਂਗਾ ਵਾਰ ਵਾਰ ਨੌਜਵਾਨ ਵੀਰਾਂ ਵੱਲੋਂ ਹੁਕਮ ਹੋ ਰਿਹਾ ਕਿ ਪੁੱਤ ਨਾ ਸੀ ਜੰਮੇ ਕਿਸੇ ਮਾਂ ਨੇ ਖਾੜ ਨੀ ਤੂੰ ਦਿੱਲੀਏ ਬਣਾਤੇ ਮਜਬੂਰ ਕਰਕੇ ਕਿਉਂਕਿ ਜੋ ਸਾਡੀ ਨਜ਼ਰ ਚ ਯੋਧੇ ਨੇ ਉਹ ਤੈਨੂੰ ਕਾਤਲ ਲੱਗਣ ਹਵਾਰੇ ਨੀ ਬਸ ਐਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨਹੀਂ ਸਰਕਾਰੇ ਨੀ ਸੱਤਰ ਵੀ ਕਹਿੰਦਾ ਸੀ ਸੰਤੋਂ ਕੀ ਤਸਵੀਰ ਕੋ ਉਤਾਰੋ ਤੋ ਆਉਂਗਾ ਸਿੰਘਾਂ ਨੂੰ ਲੋੜ ਨਹੀਂ ਇਹੋ ਜੇ ਦਬੜੂ ਘੁਸੜੂਆਂ ਦੀ ਇੱਥੇ ਤੇ ਚਾਹੀਦੇ ਆ ਸਿਰ ਤਲੀਆਂ ਤੇ ਰੱਖ ਕੇ ਆਉਣ ਵਾਲੇ ਸੱਚ ਮਰਜ ਕਹਿੰਦੇ ਆ ਨਾ ਕੀ ਕਹਿੰਦੇ ਆ ਜੀ ਜੋ ਤੋ ਪ੍ਰੇਮ ਖੇਲਣ ਕਾ ਚਾ ਸਿਰ ਤਰ ਤਲੀ ਗਲੀ ਮੇਰੀ ਆਓ ਐਤ ਮਾਰਗ ਪੈਰ ਧਰੀ ਚੈ ਸਿਰ ਦੀਜੈ ਕਾਣ ਨਾ ਕੀਜੈ ਸਿਰ ਦੀਜੈ ਕਾਣ ਨਾ ਕੀਜੈ ਸਿੰਘਾ ਆ ਸੀਸ ਤਲੀ ਤੇ ਟਕਾ ਕੇ ਆ ਤੇ ਸਿੰਘ ਸੀਸ ਤਲੀਆਂ ਤੇ ਟਕਾ ਕੇ ਅੱਜ ਬਰਗਾੜੀ ਦੀ ਧਰਤੀ ਦੇ ਉੱਤੇ ਬੈਠੇ ਆ ਆਪਾਂ ਸਾਰੇ ਸਾਥ ਦਈਏ ਤੇ ਲੋ ਪਿਆਰਿਓ ਬਹੁਤ ਹੀ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਨਰਿੰਦਰ ਸਿੰਘ ਜੀ ਤੇ ਨਾਲ ਹੀ ਸਿੰਘ ਸਾਹਿਬ ਜਥੇਦਾਰ ਅਮਰੀਕ ਸਿੰਘ ਜੀ ਅਜਨਾਲਾ ਉੱਤਮ ਚੂਰਨ ਵਾਲੇ ਵੀਰ ਸੇਵਾਵਾਂ ਨਿਭਾ ਰਹੇ ਆ ਹੋਰ ਬੇਅੰਤ ਗੁਰੂ ਕੇ ਪਿਆਰੇ ਬੇਅੰਤ ਸੇਵਾਵਾਂ ਨਿਭਾ ਰਹੇ ਆ ਤੇ ਆਓ ਤੱਕੋ ਜਰਾ ਫੋਟੋ ਜੀਦੀ ਕਰਨੇ ਨੂੰ ਬੈਨ ਫਿਰਦੇ ਆਰ ਐਸ ਐਸ ਦਾ ਅੱਡੀ ਚੋਟੀ ਦਾ ਜ਼ੋਰ ਲੱਗਿਆ ਹੋਇਆ ਕਿ ਸੰਤਾਂ ਦੀ ਤਸਵੀਰ ਬੈਨ ਕਰ ਦੇਣੀ ਪਰ ਫੋਟੋ ਜੀਦੀ ਕਰਨੇ ਨੂੰ ਬੈਨ ਫਿਰਦੇ ਉਹਨੂੰ ਅਸੀਂ ਦਿਲ ਚ ਵਸਾਈ ਬੈਠੇ ਆ ਓਏ ਪਿੰਡਰਾਂ ਵਾਲੇ ਦੇ ਅਸੀਂ ਫੈਨ ਮੁੱਢ ਤੋਂ ਜਾਨ ਅਸੀਂ ਤਲੀ ਤੇ ਟਕਾਈ ਬੈਠੇ ਆ ਹੋ
ਸਾਡੀ ਅੰਸ਼ ਬਾਗੀ ਸਾਡਾ ਪੂਰੇ ਦਾ ਪੂਰਾ ਪਰਿਵਾਰ ਬਾਗੀ ਸਾਡੀਆਂ ਨਸਾਂ ਚੋਂ ਬਗਾਵਤ ਦਾ ਖੂਨ ਵਹਿੰਦਾ ਸਰਾਬਾ ਊਧਮ ਤੇ ਭਗਤ ਸਰਦਾਰ ਬਾਗੀ ਜਿਨ੍ਹਾਂ ਜਨਮਿਆ ਸਾਨੂੰ ਸੀ ਉਹ ਬਾਗੀ ਤੇ ਅੱਗੋਂ ਅਸੀਂ ਹਾਂ ਪਰ ਖੁਰਦਾਰ ਬਾਗੀ ਲਾਂਡਰਾਂ ਵਾਲਿਆ ਕਿਉਂ ਨਾ ਮਾਣ ਕਰੀਏ ਆਖੇ ਪੂਰੀ ਹਿੰਦ ਸਰਕਾਰ ਬਾਗੀ ਤੇ ਇਹ ਗੱਲ ਯਾਦ ਰੱਖਿਓ ਇਨਕਲਾਬੀਆਂ ਦੇ ਸਿਰ ਦੇ ਉੱਤੇ ਦੇਸ਼ ਬਣਦੇ ਨੇ ਸੱਚੇ ਬੋਲ ਹੀ ਤਾਂ ਉਪਦੇਸ਼ ਬਣਦੇ ਨੇ ਫਾਂਸੀਆਂ ਤੇ ਚੜ ਕੇ ਦੇਸ਼ ਬਚਾਇਆ ਗਿਆ ਉਹ ਚਰਖੇ ਡਾ ਕੇ ਤਾਂ ਕੇਵਲ ਖੇਸ ਬਣਦੇ ਨੇ ਖਾਲਸਾ ਜੀ ਉਹਨਾਂ ਯੋਧਿਆਂ ਦੀਆਂ ਉਹਨਾਂ ਬੱਬਰ ਸ਼ੇਰਾਂ ਦੀਆਂ ਉਹਨਾਂ ਮਰਦਾਂ ਦੀਆਂ ਕੁਰਬਾਨੀਆਂ ਉਹਨਾਂ ਨੂੰ ਸਿਜਦੇ ਕਰੀਏ ਕੁਟਾਨ ਕੁਟਾਨ ਪ੍ਰਣਾਮ ਉਹਨਾਂ ਯੋਧਿਆਂ ਦੀ ਕੁਰਬਾਨੀ ਨੂੰ ਜਿਨ੍ਹਾਂ ਨੇ ਦੇਸ਼ ਬਦਲੇ ਕੌਮ ਬਦਲੇ ਗੈਰਤ ਬਦਲੇ ਅਣਖ ਬਦਲੇ ਆਪਣਾ ਆਪ ਵਾਰ ਦਿੱਤਾ ਤੇ ਲੋਕਾਂ ਦੇ ਵਿੱਚ ਅਣਖ ਨਾ ਹੁੰਦੀ ਜੇ ਭਿੰਡਰਾਂ ਵਾਲੇ ਸੰਤ ਨਾ ਹੁੰਦੇ ਕੌਮ ਦੀ ਪੱਗ ਪੈਰਾਂ ਚ ਰੁਲਦੀ ਜੇ ਸਤਬੰਤ ਬੇਅੰਤ ਨਾ ਹੁੰਦੇ ਖਾਲਸਾ ਜੀ ਲੰਡਨ ਵਿੱਚ ਸੂਰਮਤਾਈ ਦਾ ਊਧਮ ਸਿੰਘ ਅੰਤ ਕਰ ਗਿਆ ਲਛਮਣ ਸਿੰਘ ਨੇ ਲਹੂ ਦੇ ਨਾਲ ਧੋਤੇ ਜਿਹੜੇ ਜ਼ੁਲਮ ਨਰੇਣੂ ਮਹੰਤ ਕਰ ਗਿਆ ਕੌਮ ਲਈ ਕੁਰਬਾਨੀ ਕਰੇ ਕੋਈ ਵਿਰਲਾ ਵਿਰਲਾ ਜੋ ਕੁਰਬਾਨੀ ਭਿੰਡਰਾਂ ਦਾ ਸੰਤ ਕਰ ਗਿਆ ਰਹਿੰਦੀ ਦੁਨੀਆ ਤੱਕ ਰੱਖਿਓ ਯਾਦ ਦਿਲਵਰ ਜੋ ਕੁਰਬਾਨੀ ਸਤਬੰਤ ਬੇਅੰਤ ਕਰ ਗਿਆ ਸਰਦਾਰ ਬੇਅੰਤ ਸਿੰਘ ਜੀ ਜਿਨ੍ਹਾਂ ਦਾ 31 ਅਕਤੂਬਰ ਨੂੰ ਸ਼ਹੀਦੀ ਦਿਹਾੜਾ ਆ ਰਿਹਾ ਤੇ ਜਿਹੜੇ ਇੰਦਰਾ ਦੇ ਗਲਾਂ ਵਿੱਚ ਹਾਰ ਪਾਉਣਗੇ ਅਸੀਂ 31 ਅਕਤੂਬਰ ਨੂੰ ਗਾਉਣਾ ਜਿਹੜੇ 31 ਅਕਤੂਬਰ ਨੂੰ ਦਿੱਲੀ ਦੇ ਵਿੱਚ ਇੰਦਰਾ ਦੇ ਗਲਾਂ ਵਿੱਚ ਹਾਰ ਪਾਉਣਗੇ ਉਹੀਓ ਸਿੱਖ ਪੰਥ ਦੇ ਗਦਾਰ ਗਦਾਰ ਹੋਣਗੇ ਜਿਹੜੇ ਗਦਾਰ ਨੇ ਨਾ ਉਹਨਾਂ ਨੇ ਗਲਾਂ 'ਚ ਹਾਰ ਪਾਉਣੇ ਆ ਤੇ ਜਿਹੜੇ ਕਲਗੀਧਰ ਦੇ ਪੁੱਤ ਨੇ ਕਲਗੀਧਰ ਦੇ ਬੱਬਰ ਸ਼ੇਰ ਨੇ ਉਹ ਉਸ ਯੋਧੇ ਦੀ ਕੁਰਬਾਨੀ ਨੂੰ ਯਾਦ ਕਰਨਗੇ ਸੱਚ ਹੈ ਜੀ ਕਿਉਂਕਿ ਚੁੱਕ ਚੁੱਕ ਧੂੜ ਮੱਥੇ ਲਾਈਏ ਉਹਨਾਂ ਰਾਹਾਂ ਵਾਲੀ ਜਿੰਨੀ ਰਾਹੀ ਆਏ ਨੇ ਸ਼ਹੀਦ ਮੇਰੀ ਕੌਮ ਦੇ ਸੂਲੀ ਰੰਬੀ ਚਰਖੜੀ ਤੇ ਆਰਿਆਂ ਦੇ ਦੰਦੇ ਤੱਕ ਰਤਾ ਘਬਰਾਏ ਨਾ ਸ਼ਹੀਦ ਮੇਰੀ ਕੌਮ ਦੇ ਵਾਰ ਵਾਰ ਜਾਵਾਂ ਅੱਜ ਉਹਨਾਂ ਸਿੱਖ ਮਾਵਾਂ ਉੱਤੋਂ ਜਿੰਨੀ ਕੁੱਖੋਂ ਜਾਏ ਨੇ ਸ਼ਹੀਦ ਮੇਰੀ ਕੌਮ ਦੇ ਇੱਕ ਦੋ ਨੀ ਸੈਂਕੜੇ ਹਜ਼ਾਰ ਅਤੇ ਲੱਖਾਂ ਵਾਰ
ਗਏ ਅਜ਼ਮਾਏ ਨੇ ਸ਼ਹੀਦ ਮੇਰੀ ਕੌਮ ਦੇ ਇੰਨੀਆਂ ਕੁ ਹਾਜ਼ਰੀਆਂ ਤੁਹਾਡੀ ਜਥੇ ਤੋਂ ਪ੍ਰਵਾਨ ਕਰਿਓ ਸਾਊਂਡ ਵਾਲਿਆਂ ਦਾ ਜਲਵਾਣਾ ਸਾਊਂਡ ਬਲਵਿੰਦਰ ਸਿੰਘ ਜੀ ਅਤਿ ਸਤਿਕਾਰਯੋਗ ਹੋਰ ਪੰਥ ਦੇ ਆਲਮ ਫਾਜ਼ਲ ਵਿਦਵਾਨ ਮੇਰੇ ਤੋਂ ਬਾਅਦ ਚੋਟੀ ਦਾ ਕਵੀ ਸ੍ਰੀ ਜਥਾ ਬਹੁਤ ਹੀ ਸਤਿਕਾਰਯੋਗ ਗਿਆਨੀ ਮਹਿਲ ਸਿੰਘ ਜੀ ਚੰਡੀਗੜ੍ਹ ਵਾਲੇ ਉਹਨਾਂ ਨੇ ਆਪ ਜੀ ਨੂੰ ਇਤਿਹਾਸ ਦੇ ਨਾਲ ਕਵੀ ਸ੍ਰੀ ਵਾਰਾਂ ਦੇ ਨਾਲ ਨਿਹਾਲ ਕਰਨਾ ਸਟੇਜ ਸਕੱਦਰ ਸਾਹਿਬ ਦਾ ਧੰਨਵਾਦ ਅਤਿ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਅਮਰੀਕ ਸਿੰਘ ਜੀ ਅਜਨਾਲਾ ਬਹੁਤ ਹੀ ਸਤਿਕਾਰਯੋਗ ਰੰਗ ਰਤੜੀ ਰੂਪ ਜਿਨ੍ਹਾਂ ਇੱਕ ਨਹੀਂ ਦੋ ਨਹੀਂ ਸੈਂਕੜੇ ਨਹੀਂ ਹਜ਼ਾਰ ਨਹੀਂ ਕੋਈ ਆਕਾਸ਼ ਦੇ ਤਾਰੇ ਗਿਣ ਲੇਗਾ ਅੱਜ ਸਾਇੰਸ ਦਾ ਯੁੱਗ ਹੈ ਸਾਇੰਸ ਦਾ ਮੰਨਣਾ ਹੈ ਕੋਈ ਆਕਾਸ਼ ਦੇ ਤਾਰੇ ਗਿਣ ਲੇਗਾ ਪਰ ਜਿੰਨੀਆਂ ਸੇਵਾਵਾਂ ਆਕਾਰ ਸੇਵਾ ਵਾਲੇ ਮਹਾਂਪੁਰਖ ਬਾਬਾ ਨਰਿੰਦਰ ਸਿੰਘ ਜੀ ਬਾਬਾ ਬਲਵਿੰਦਰ ਸਿੰਘ ਜੀ ਬਾਬਾ ਗੁਰਮੀਤ ਸਿੰਘ ਜੀ ਇਹਨਾਂ ਅਰੰਭੀਆਂ ਹੋਈਆਂ ਉਹਨਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ ਬਹੁਤ ਹੀ ਸਤਿਕਾਰਯੋਗ ਮਹਾਂਪੁਰਖਾਂ ਦਾ ਸ਼੍ਰੀ ਮਾਨ ਸੰਤ ਬਾਬਾ ਨਰਿੰਦਰ ਸਿੰਘ ਜੀ ਸ਼੍ਰੀ ਮਾਨ ਸੰਤ ਬਾਬਾ ਬਲਵਿੰਦਰ ਸਿੰਘ ਜੀ ਬਾਬਾ ਗੁਰਮੀਤ ਸਿੰਘ ਜੀ ਨਡਾਲੋ ਨਗਰ ਤੋਂ ਸੰਗਤਾਂ ਆਈਆਂ ਨੇ ਸ਼੍ਰੀ ਮਾਨ ਸੰਤ ਬਾਬਾ ਨਿਧਾਨ ਸਿੰਘ ਜੀ ਉਸ ਨਗਰ ਤੋਂ ਜਿੱਥੇ ਉਹਨਾਂ ਦਾ ਜਨਮ ਹੋਇਆ ਜਿਸ ਧਰਤੀ ਨੂੰ ਉਹਨਾਂ ਭਾਗ ਲਾਏ ਤੇ ਇਹ ਡਾਚਰ ਨਗਰ ਬੜਭਾਗਾ ਜਿੱਥੇ ਹਰ ਸਾਲ ਖਾਲਸਾ ਜੀ ਸਲਾਨਾ ਜਾਪ ਅਖੰਡ ਸਮਾਗਮ ਵਾਹਿਗੁਰੂ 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 ਦੇ ਜਾਪ ਹੁੰਦੇ ਆ ਇਹ ਧਰਤੀ ਭਾਗਾਂ ਵਾਲੀ ਕਿਉਂਕਿ ਇਸ ਧਰਤੀ ਦੇ ਉੱਤੇ ਉਹ ਰੰਗ ਰਤੜੀਆਂ ਰੂਹਾਂ ਦੇ ਚਰਨ ਪਰਸੇ ਉਹ ਰੱਬੀ ਰੰਗਣ ਚ ਹੋਈਆਂ ਰੰਗੀਆਂ ਹੋਈਆਂ ਰੂਹਾਂ ਦੇ ਚਰਨ ਪਰਸੇ ਜਿੱਥੇ ਉਹਨਾਂ ਆਪ ਨਾਮ ਜਪਿਆ ਤੇ ਹੋਰਾਂ ਨੂੰ ਜਪਾਇਆ ਲੱਖਾਂ ਪ੍ਰਾਣੀ ਸੰਗਤ ਕਰਕੇ ਤਰ ਗਏ ਤੇ ਕਈਆਂ ਨੇ ਤਰ ਜਾਣਾ ਵੀਡੀਓ ਵਾਲਿਆਂ ਦਾ ਧੰਨਵਾਦ ਸਮੁੱਚੀਆਂ ਪੰਥ ਦੀਆਂ ਜਥੇਬੰਦੀਆਂ ਸਤਿਕਾਰਯੋਗ ਬੀਬੀ ਜਸਵਿੰਦਰ ਕੌਰ ਜੀ ਸ਼੍ਰੀ ਨਿਰਮਲ ਅਸਥਾਨ ਉਹਨਾਂ ਵੱਲੋਂ ਵੀ ਬੇਅੰਤ ਖਜ਼ਾਨੇ ਭੇਜੇ ਗਏ ਆ ਤੇ ਪੰਥ ਦੀਆਂ ਆਲਮ ਪੰਥ ਦੇ ਆਲਮ ਫਾਜ਼ਲ ਵਿਦਵਾਨ ਕੌਮ ਦੀਆਂ ਸਿਰਮੌਰ ਜਥੇਬੰਦੀਆਂ ਦਾ ਸਭ ਦਾ ਧੰਨਵਾਦ ਜੀ ਕੋਟਾਨ ਕੋਟਾਨ ਸ਼ੁਕਰ ਧੰਨਵਾਦ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਜਿਹੜੇ ਸੰਗਤਾਂ ਨੂੰ ਦਰਸ਼ਨ ਦਾਰੇ ਦੇ ਕੇ ਨਦਰੋ ਨਦਰ ਨਿਹਾਲ ਕਰ ਰਹੇ ਆ ਆਓ ਜੀ ਗੱਜ ਕੇ ਬੁਲਾਓ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।